ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਬੇਨਤੀ ਇਹੀ ਆ ਬਸ ਸਾਰਿਆਂ ਨੂੰ ਵੀ ਜਿਹੜਾ ਅੰਦੋਲਨ ਅਸੀਂ ਸ਼ੁਰੂ ਕੀਤਾ ਸੀਗਾ ਅੱਜ ਤੋਂ ਬਸ 11 ਮਹੀਨੇ ਪਹਿਲਾਂ ਅਤੇ ਦਿੱਲੀ ਦੇ ਬਾਰਡਰਾਂ 'ਤੇ 7 ਮਹੀਨੇ ਹੋ ਗਏ ਅਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਮਤਲਬ ਸਾਡਾ ਫਰਜ਼ ਬਣਦਾ ਸਾਰਿਆਂ ਦਾ ਇਖਲਾਕੀ ਤੌਰ 'ਤੇ ਨਾ ਕਿਉਂਕਿ ਦਿਲ 'ਤੇ ਹੱਥ ਰੱਖ ਕੇ ਦੱਸਿਓ ਵੀ 90% ਲੋਕ ਅਸੀਂ ਪੰਜਾਬ 'ਚ ਡਾਇਰੈਕਟਲੀ ਇਨਡਾਇਰੈਕਟਲੀ ਹੈ ਨਾ ਕਿਤੇ ਨਾ ਕਿਤੇ ਖੇਤੀ 'ਤੇ ਨਿਰਭਰ ਹਾਂ ਖੇਤਾਂ 'ਤੇ ਨਿਰਭਰ ਹਾਂ ਯਾਰ ਕਿਉਂਕਿ ਇੱਥੇ ਵਪਾਰ ਵੀ ਤਾਂ ਹੀ ਆ ਜੇ ਖੇਤੀ ਆ ਜੇ ਉਤਪਾਦਨ ਆ ਨਾ ਉਹ ਤੋਂ ਬਿਨਾਂ ਕੁਛ ਨਹੀਂ ਅਤੇ ਸੱਚ ਜਾਣਿਓ ਜੇ ਇਹ ਲੜਾਈ ਹਾਰਦੇ ਹਾਂ ਤਾਂ ਵੀ ਸਾਡੇ ਪੱਲੇ ਕੁਛ ਨਹੀਂ ਰਹਿਣਾ ਹੁਣ ਪਿਛਲੇ ਕੁਛ ਦਿਨਾਂ ਤੋਂ ਦੇਖ ਰਹੇ ਹਾਂ ਪੰਜਾਬ 'ਚ ਕੜਮਸ ਮੱਚਿਆ ਹੋਇਆ ਵੀ ਆਪਣਾ ਆਹ 2022 ਨੂੰ ਲੈ ਕੇ ਵੋਟਾਂ ਨੂੰ ਲੈ ਕੇ ਅਤੇ ਮੈਨੂੰ ਲੱਗਦਾ ਯਾਰ ਵੀ ਸਾਨੂੰ ਸਾਰਿਆਂ ਨੂੰ ਰਲ ਕੇ ਇਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੀਦਾ ਵੀ ਅਸੀਂ ਇੱਕ ਅੰਦੋਲਨ ਲੜ ਰਹੇ ਹਾਂ 10 ਮਹੀਨਿਆਂ ਤੋਂ ਪਿਛਲਿਆਂ ਤੋਂ ਅਤੇ ਉਹ ਸਾਡਾ ਅੰਦੋਲਨ ਨਿਬੜ ਗਿਆ ਪਹਿਲੀ ਗੱਲ ਤਾਂ ਜੇ ਨਹੀਂ ਨਿਬੜਿਆ ਤਾਂ ਮਤਲਬ ਟਾਈਮ ਹੈਗਾ ਇਹ ਚੋਣਾਂ ਦੀ ਗੱਲ ਕਰਨ ਦਾ ਹਜੇ ਪਏ ਨੇ 8 ਮਹੀਨੇ ਤੁਸੀਂ ਪਹਿਲਾਂ ਸਾਡਾ ਨਿਬੜਿਆ ਹੋ ਯਾਰ ਇਹਨਾਂ ਨੂੰ ਸਗੋਂ ਇੱਧਰ ਜ਼ੋਰ ਲਾਉਣਾ ਚਾਹੀਦਾ ਨਾ ਆਪਦੀਆਂ ਵੋਟਾਂ ਮੰਗਣ ਦੀ ਥਾਂ 'ਤੇ ਇਹਨਾਂ ਨੂੰ ਸਾਡੇ ਨਾਲ ਆ ਕੇ ਖੜ੍ਹਨਾ ਚਾਹੀਦਾ ਅਤੇ ਬਾਕੀ ਜਿਹੜੇ ਹੁਣ ਤੁਰਪੇ ਇਹਨਾਂ ਦੇ ਨਾਲ ਕਾਫਲੇ ਬਣਾ ਕੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਨਾ ਵੀ ਮਾਫ ਕਦੇ ਨਹੀਂ ਕਰਨਾ ਪੰਜਾਬ ਨੇ ਤੁਹਾਨੂੰ ਕਿਉਂਕਿ ਕਿਤੇ ਨਾ ਕਿਤੇ ਇੱਕ ਉਮੀਦ ਉੱਠੀ ਆ ਨਾ ਇਸ ਅੰਦੋਲਨ ਨੇ ਨਵੀਂ ਰੂਹ ਫੂਕੀ ਆ ਅਤੇ ਸਾਡੇ ਅੰਦਰ ਹੈ ਨਾ ਸਾਰਿਆਂ ਦੇ ਅਤੇ ਜੇ ਹੁਣ ਵੀ ਅਸੀਂ ਵਿਕ ਗਏ ਹੁਣ ਵੀ ਅਸੀਂ ਉਹ ਇੱਕ ਗੀਤ ਹੁਣ ਪਿਛਲੇ ਦਿਨਾਂ 'ਚ ਕੀਤਾ ਸੀ ਨਾ ਆਪਾਂ ਵੀ ਕਿਤੇ ਵੋਟਾਂ ਵਿੱਚ ਮੁੱਲ ਪੈ ਜੇ ਨਾ ਸਿਰ 500 ਦੀ ਕੁਰਬਾਨੀ ਦਾ 500 ਤੋਂ ਜ਼ਿਆਦਾ ਲੋਕ ਸ਼ਹੀਦ ਹੋ ਗਏ ਬਾਰਡਰ 'ਤੇ ਨਾ ਅਤੇ ਜਿਹੜੇ ਲੋਕ ਯਾਰ ਸ਼ਹੀਦ ਹੋ ਗਏ ਕਾਹਦੇ ਵਾਸਤੇ ਹੋਏ ਨੇ ਵੀ ਸਾਡੇ ਵਾਸਤੇ ਹੋਏ ਨੇ ਨਾ 3 ਕਾਨੂੰਨ ਰੱਦ ਕਰਵਾਉਣ ਵਾਸਤੇ ਹੋਏ ਨੇ ਨਾ ਫਿਰ ਇਹਦਾ ਮਤਲਬ ਤਾਂ ਇਹ ਆ ਵੀ ਕੋਈ ਆਪਾਂ ਨੂੰ ਫਰਕ ਨਹੀਂ ਅਤੇ ਹੁਣ ਉਸ ਚੀਜ਼ ਦੀ ਉਡੀਕ ਥੋੜ੍ਹੇ ਕਰਾਂਗੇ ਯਾਰ ਵੀ ਸਾਡੇ ਘਰੋਂ ਕੋਈ ਕਿਸੇ ਦੀ ਸ਼ਹੀਦੀ ਹੋਵੇ ਸਾਡੇ ਘਰੋਂ ਕੋਈ ਗੁਜਰੇ ਨਾ ਸੋ ਮੈਨੂੰ ਲੱਗਦਾ ਵੀ ਅੱਜ ਉਹਨਾਂ 500 ਪਰਿਵਾਰਾਂ ਦਾ ਦਰਦ ਉਹਨਾਂ ਦੇ ਦਰਦ ਨੂੰ ਆਪਦਾ ਦਰਦ ਸਮਝਦੇ ਹੋਏ ਸਾਡਾ ਫਰਜ਼ ਬਣਦਾ ਸਾਰਿਆਂ ਦਾ ਦੇਖੋ ਗਰਮੀ ਵੀ ਲੰਘ ਹੀ ਗਈ ਹੁਣ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਸਾਉਣ ਦਾ ਮੌਸਮ ਆ ਇਹ ਨਾ ਅਤੇ ਹੁਣ ਤਾਂ ਯਾਰ ਸਾਰੇ ਬਣਦੀਆਂ ਡਿਊਟੀਆਂ ਆਪਦੀਆਂ ਨਾ ਵੀਰ ਬਣ ਕੇ ਹਫ਼ਤਾ 5 ਦਿਨ 4 ਦਿਨ 2 ਦਿਨ ਜਿੰਨੇ ਵੀ ਲਾ ਸਕਦੇ ਹੋ ਕੋਈ ਕੰਮ ਕਾਜ ਵਾਲਾ ਪਰਿਵਾਰ ਆ ਨਾ ਅਤੇ ਆਪਣਾ ਉਹ ਜਿਹੜਾ ਕੰਮ ਕਾਜ ਵਾਲਾ ਪਰਿਵਾਰ ਆ ਕੋਈ ਆਪਦਾ ਨਾ ਉਹ ਘੱਟ ਲਾਇਆ ਉਹ ਪਰ ਜਾ ਕੇ ਹੁਣ ਪਹਿਲਾਂ ਵਾਂਗੂ ਜੇ ਕਿਤੇ ਆਪਾਂ ਮੋਰਚੇ 'ਤੇ ਚੜ੍ਹਦੀ ਕਲਾ 'ਚ ਦੁਬਾਰੇ ਹੈ ਨਾ ਸਾਰੇ ਜਣੇ ਹਾਜ਼ਰੀਆਂ ਲਾ ਦੀਏ ਨਾ ਮਹੀਨੇ ਡੇਢ ਮਹੀਨੇ ਦੀ ਬਸ ਗੱਲ ਰਹਿ ਗਈ ਸਾਰੀ ਹੁਣ ਯਾਰ ਹੈ ਨਾ ਵੀ ਨਿਬੜ ਜਾਣਾ ਅਤੇ ਇਲੈਕਸ਼ਨ ਅੱਗੇ ਆ ਰਹੀ ਹੈ ਸਰਕਾਰ ਨੂੰ ਨਿਬੇੜਨਾ ਵੀ ਪੈਣਾ ਪ੍ਰੈਸ਼ਰ ਵੀ ਬਹੁਤ ਆ ਅਸੀਂ ਜੀ ਗੱਲ ਨਹੀਂ ਇਹ ਨਹੀਂ ਕਹਿ ਸਕਦੇ ਹੁੰਦੇ ਵੀ ਇੱਕ ਦੂਜੀ ਗੱਲ ਇਹ ਆ ਵੀ ਬਹੁਤ ਲੋਕਾਂ ਦੇ ਜ਼ਿਹਨ 'ਚ ਇੱਕ ਗੱਲ ਆਉਂਦੀ ਆ ਵੀ ਅਗਲਾ ਕਹਿੰਦਾ ਹੁਣ ਉੱਥੇ ਇਕੱਠ ਨਹੀਂ ਰਿਹਾ ਤੁਸੀਂ ਸੱਚ ਜਾਣਿਓ ਜੇ ਮੇਰੇ ਪਿੰਡ ਦਾ ਉੱਥੇ ਇੱਕ ਬੰਦਾ ਬੈਠਾ ਚੱਲ ਮੰਨ ਲਓ ਨਾ ਬੈਠੇ ਤਾਂ ਜ਼ਿਆਦਾ ਨੇ ਪਰ ਮੰਨ ਲਓ ਵੀ ਹਰੇਕ ਪਿੰਡ ਦਾ ਇੱਕ ਇੱਕ ਬੰਦਾ ਬੈਠਾ ਉੱਥੇ ਪੰਜਾਬ ਦਾ ਨਾ ਅਤੇ ਕੀ ਉਹਦੇ ਮਗਰੋਂ ਦਾ ਪਿੰਡ ਜਾਊਗਾ ਨਹੀਂ ਜੇ ਉੱਥੇ ਕੋਈ ਉਨੀ ਇੱਕੀ ਗੱਲ ਹੋ ਗਈ ਹੁਣ ਸਾਡੇ ਭਰਾ ਨੇ ਨਵਦੀਪ ਨੇ ਕੱਲ੍ਹ ਪਰਸੋਂ ਇਹ ਗੱਲ ਬੋਲੀ ਸੀ ਹੈ ਨਾ ਵੀ ਦੇਖੋ ਅਸੀਂ ਐਕਸ਼ਨ ਪਲੈਨ ਕਰ ਰਹੇ ਹਾਂ ਹੁਣ 200 ਬੰਦਾ ਜਿਨ੍ਹਾਂ ਕੋਲ ਆਈਡੈਂਟੀ ਕਾਰਡ ਹੋਣਗੇ ਉਹ ਜਾ ਰਹੇ ਨੇ ਆਪਣਾ ਸੰਸਦ ਦਾ ਘਿਰਾਓ ਕਰਨ ਵਾਸਤੇ 22 ਤਰੀਕ ਨੂੰ ਹੈ ਨਾ ਉਹ ਮੰਨਿਆ ਵੀ ਸਾਰੇ ਜਥੇਬੰਦਕ ਢਾਂਚੇ ਦੇ ਤੌਰ 'ਤੇ ਜਾ ਰਹੇ ਨੇ ਹੈ ਨਾ ਪਰ ਉਹ 200 ਨਹੀਂ ਨਾ ਉਹ 200 ਦੇ ਵਿੱਚ ਇਕੱਲਾ ਇਕੱਲਾ ਕਿਸਾਨ ਆ ਜੇ ਹੁਣ ਉਹ 200 'ਤੇ ਕੋਈ ਐਕਸ਼ਨ ਹੁੰਦਾ ਜਾਂ ਕੋਈ ਉਨੀ ਇੱਕੀ ਗੱਲ ਹੁੰਦੀ ਆ ਤਾਂ ਹਰਿਆਣਾ ਉੱਥੋਂ 15 ਕਿਲੋਮੀਟਰ ਪੈਂਦਾ ਸਾਰਾ ਉੱਥੇ ਬਾਰਡਰਾਂ 'ਤੇ ਲੋਕ ਬੈਠੇ ਨੇ ਅਤੇ ਪੰਜਾਬ 'ਚ ਦੁਬਾਰੇ ਵੱਡੀ ਭੀੜ ਜਾਊਗੀ ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਸੰਕੇਤਕ ਹੁੰਦੀਆਂ ਨੇ ਵੀ ਉੱਥੇ ਬੈਠਾ ਇੱਕ ਬੰਦਾ ਬੈਠਾ ਵੀ
ਉੱਥੇ ਤੁਸੀਂ ਹਿਸਾਬ ਲੈ ਲਓ ਵੀ ਉਹਦਾ ਪਿੰਡ ਹੀ ਬੈਠਾ ਸਾਰਾ, ਉਹਦੇ ਮਗਰ ਉਹਦਾ ਪਿੰਡ ਆ ਹੀ ਜਾਊਗਾ। ਇਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਵੀ ਆਪਣਾ ਬਹਿਣ ਵਾਲੀ, ਹੈ ਨਾ, ਵੀ ਅੱਜ ਉੱਥੇ ਕਿੰਨੇ ਲੋਕ ਨੇ। ਬਸ ਇੰਨੀ ਗੱਲ ਮੈਂ ਜ਼ਰੂਰ ਬੇਨਤੀ ਕਰਦਾ ਵੀ ਜਿਵੇਂ ਆਪਾਂ ਪਹਿਲਾਂ ਹੰਬਲਾ ਮਾਰਿਆ ਸੀ, ਹੈ ਨਾ, ਬਸ ਤੁਸੀਂ ਸਾਰੇ ਕਿਤੇ ਨਾ ਕਿਤੇ ਯਾਰ ਵੀ ਆਪਣਾ ਉਵੇਂ, ਹੈ ਨਾ, ਹਾਜ਼ਰੀਆਂ ਲਵਾਓ। ਅਤੇ ਦੇਖੋ ਸਾਡਾ ਵੀ ਕੋਈ ਰੁਝੇਵਾਂ ਹੁੰਦਾ, ਸਾਡੇ ਵੀ ਰੁਝੇਵੇਂ, ਮਤਲਬ ਕੰਮ ਕਾਜ ਤਾਂ ਹੁੰਦੀ ਨੇ, ਸਾਰਿਆਂ ਨੂੰ ਹੁੰਦੇ ਨੇ, ਹੈ ਨਾ। ਅਤੇ ਪਰ ਉਹਦੇ ਬਾਵਜੂਦ ਮੈਂ ਕਹਿੰਦਾ ਵੀ ਕੁਛ ਤਰੀਕਾਂ ਕੁਛ ਦਿਨ ਮਿੱਥ ਲਓ ਵੀ ਆਪਾਂ ਉੱਥੇ ਹਫ਼ਤਾ ਲਾ ਕੇ ਆਉਣਾ, ਅਤੇ ਆਹ ਮਹੀਨੇ ਦੇ ਵਿੱਚ ਆਹ ਹਫ਼ਤਾ ਉੱਥੇ ਲਾ ਕੇ ਆਉਣਾ ਆਪਾਂ, ਹੈ ਨਾ, ਜਾਂ 2 ਹਫ਼ਤੇ ਲਾਉਣੇ ਨੇ ਜਾਂ 10 ਦਿਨ, ਹੈ ਨਾ, ਵੀ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਨਾ। ਸੋ ਆਹੀ ਗੱਲਾਂ ਬਾਤਾਂ ਸੀਗੀਆਂ, ਬਾਕੀ ਹੋਰ ਦੱਸ ਦਿਓ ਜੀ ਕੋਈ ਗੱਲਬਾਤ। ਬਾਕੀ ਜਿੰਨੇ ਜੋਗੇ ਹੈਗੇ ਆ ਜੀ, ਪਹਿਲੇ ਦਿਨ ਤੋਂ ਕਿਹਾ ਸੀਗਾ ਵੀ ਨਾਲ ਖੜਾਂਗੇ ਅਤੇ ਨਾਲ ਖੜੇ ਹਾਂ, ਜਿੰਨਾ ਚਿਰ ਅੰਦੋਲਨ ਚੱਲੂਗਾ ਅਤੇ ਉਨਾ ਚਿਰ ਅੰਦੋਲਨ ਦੇ ਨਾਲ ਖੜਾਂਗੇ, ਚਾਹੇ ਉਹ ਗੀਤਾਂ ਵਜੋਂ ਆ, ਚਾਹੇ ਫਿਜ਼ੀਕਲੀ ਆ, ਜਾ ਕੇ ਆਪਦੀ ਹਾਜ਼ਰੀ ਲਵਾਈਏ ਅਤੇ ਚਾਹੇ ਗਾ ਕੇ ਲਵਾਈਏ ਨਾ। ਸੋ ਆਪਦੀ ਕਲਮ ਦੇ ਜ਼ਰੀਏ ਮੈਂ, ਆਪਦੇ ਗੀਤਾਂ ਦੇ ਜ਼ਰੀਏ, ਆਪਦੀ ਆਵਾਜ਼ ਦੇ ਜ਼ਰੀਏ ਅਤੇ ਆਪਦੀ ਫਿਜ਼ੀਕਲ ਅਪੀਅਰੈਂਸ ਦੇ ਜ਼ਰੀਏ ਨਾ ਮੋਰਚੇ ਦੇ ਵਿੱਚ ਆਪਣਾ ਬਣਦਾ ਯੋਗਦਾਨ ਆਪਾਂ ਪਾਉਂਦੇ ਰਹਾਂਗੇ। ਅਤੇ ਬਸ ਬੇਨਤੀ ਆ ਫਿਰ ਉਹੀ ਮੈਂ ਕਰਦਾ ਵੀ ਜਿਹੜੇ ਲੀਡਰ ਨੇ ਜਾਂ ਜਿਹੜੇ ਹੋਰ ਤਬਕੇ ਨੇ ਨਾ, ਜਿਨ੍ਹਾਂ ਨੇ ਜਿਹੜੇ ਜਦੋਂ ਜਿਵੇਂ ਕਹਿ ਲਓ ਵੀ ਜਦੋਂ ਪੂਰਾ ਮਗਦਾ ਸੀਗਾ ਅੰਦੋਲਨ ਨਾ, ਤਾਂ ਸਾਰਿਆਂ ਨੇ ਯਾਰ ਬਿਆਨ ਦਿੱਤੇ ਸੀ ਅਸੀਂ ਕਿਸਾਨਾਂ ਦੇ ਨਾਲ ਹਾਂ, ਅਸੀਂ ਕਿਸਾਨਾਂ ਦੇ ਨਾਲ ਹਾਂ। ਕੋਈ ਸਮਾਜ ਸੇਵੀ ਆ, ਕੋਈ ਮਤਲਬ ਗਾਉਣ ਵਾਲਾ ਜਾਂ ਕੋਈ ਵੀ ਲਾ ਲਓ, ਮੈਨੂੰ ਲੱਗਦਾ ਵੀ ਅੱਜ ਸਭ ਤੋਂ ਵੱਡੀ ਲੋੜ ਆ ਸਾਰਿਆਂ ਨੂੰ ਫਿਰ ਨਾਲ ਖੜਨ ਦੀ। ਜੇ ਕਿਸਾਨਾਂ ਦੇ ਨਾਲ ਹਾਂ ਅਸੀਂ ਕਿਹਾ ਸੀ, ਹੈ ਨਾ, ਤਾਂ ਅੱਜ ਕਿਸਾਨਾਂ ਦੇ ਨਾਲ ਖੜਨ ਦੀ ਲੋੜ ਆ। ਕਿਸਾਨੀ ਅੰਦੋਲਨ ਮੁੱਕਿਆ ਨਹੀਂ, ਕਿਸਾਨੀ ਅੰਦੋਲਨ ਚੱਲ ਰਿਹਾ ਬਾਈ, ਅਤੇ ਅੱਜ ਆਪਦਾ ਬਣਦਾ ਯੋਗਦਾਨ ਚਾਹੇ 1 ਦਿਨ, ਚਾਹੇ 2 ਦਿਨ, 5 ਦਿਨ, 7 ਦਿਨ, 10 ਦਿਨ, ਜਿੰਨੀ ਕਿਸੇ ਦੀ ਸ਼ਮਤਾ, ਜ਼ਰੂਰ ਬਾਰਡਰ 'ਤੇ ਜਾ ਕੇ ਆਓ ਵੀਰ ਬਣ ਕੇ, ਅਤੇ ਮੋਰਚੇ ਤੁਹਾਡੇ ਅੰਦਰ, ਮੋਰਚਾ ਅੰਦੋਲਨ ਤੁਹਾਡੇ ਅੰਦਰ ਮਗਦਾ ਰਹੇ, ਚੱਲਦਾ ਰਹੇ। ਸੋ ਇਹੀ ਬੇਨਤੀਆਂ ਨੇ, ਅਤੇ ਬਾਕੀ ਗੀਤ ਅਗਲੇ ਆਈ ਜਾਣਗੇ ਨਾ। ਅਤੇ ਸੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਸ ਆਹੀ ਬੇਨਤੀ ਕਰਨੀ ਸੀ ਵੀ ਚਾਹੇ ਕੋਈ ਹਰਿਆਣੇ ਦਾ ਸੱਜਣਾ, ਚਾਹੇ ਕੋਈ ਪੰਜਾਬ ਦਾ ਸੱਜਣਾ, ਜਿਹਦਾ ਵੀ ਯਾਰ ਜ਼ਮੀਨ ਨਾਲ ਵਾਹ ਵਾਸਤਾ, ਖੇਤੀ ਨਾਲ ਵਾਹ ਵਾਸਤਾ, ਜਿਹੜਾ ਰੋਟੀ ਖਾਂਦਾ, ਵੀਰ ਬਣ ਕੇ ਦਰਦ ਨੂੰ ਆਪਦਾ ਦਰਦ ਸਮਝੋ ਅਤੇ ਮੋਰਚੇ ਦੇ ਨਾਲ ਖੜੋ ਡਟ ਕੇ। ਸੋ ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ, ਯੂਟਿਊਬ ਚੈਨਲ ਸਬਸਕ੍ਰਾਈਬ ਕਰੋ ਅਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ।